ਸਾਰੇ ਬੰਦੇ ਨੇ ਹੋਊਗਾ ਬੋਲਦਾ ਹਵਾ ਬਣ ਰਹੀ ਹੈ ਠੀਕ ਹੈ ਉਹ ਥੋੜੀ ਗੱਲ ਕਰੀਏ तो रोज सामान के दो दिन मैं जाऊँ बंदियां खत्म हो गई
ਲਈ ਨੀਰੂ ਨਾਲ ਨਹੀਂ ਟੁੱਟ ਜਾਂਦਾ ਸਿਰਫ ਇਹ ਮਸਲੇ ਲੱਗਣ ਨੂੰ 4-5 ਸਾਲ ਤੱਕ ਉਹ ਮਸਲਾ ਲੇਕਿਨ ਨਿਕਲ ਜਾਂਦੇ ਨੇ ਇਹਨਾਂ ਦੀ ਗ੍ਰਿਪ ਹੁੰਦੀ ਛੋਟੀ ਛੋਟਾ ਹੁੰਦਾ ਨਾ ਲੱਗਣ ਲੱਗ ਜਾਂਦੇ ਨੇ ਤੇ ਨਾਲ ਲਾਈ ਜਾਂਦੀ ਇਹਨਾਂ ਹੱਲਾਂ ਦੇ ਵਿਚਾਰੇ ਨੂੰ ਉੱਤੇ ਤੇ ਕੋਈ ਨਹੀਂ ਗੱਲ ਪਰ ਮਸਲਾ लेकिन अगर किसी ने भला करना है ना तो मोड़े जी करो जो जुल्म करना है तो मोड़ो जी करो और एक ये मार पत्थर की तरह रो नहीं देखन सोने दा दरबार में घी भी